प्राकथन पिछले शब्द विच दूजे पाए वाले त्रै चार किस्म दे आए हन। हुण उन्हां विचों रसां कसां दे प्रेमी दुनियादार नूं लैंदे हन, उन्हां धंदियां विच फसियां प्रति उपदेश देंदे हन ते उन्हां दे मन दा डर मौत दा नक्शा दिखा के तोड़दे ने कि तुहाडी प्रेय वस्तु शरीर तक किसे ने नहीं रहना, अंत सब ने मुक जाना मर जाना है। सो हुण होश करो। श्री राग महला पहला। सुनी देह डरावनी जा जियो विच हो जाए, पाहे बुलंदी विजवी धुओ नानक सेवकाए। पंचे रुने दुख भरे बिनसे दूजे पाए, मूड़े राम जप हो गुणसार। होमै ममता मोहनी सब मुठी अहंकार। रहाओ अर्थ रहाओ तो तुरेगा। यह अर्थ वर्तमान क्रिया विच लाया गया है। मूड़े राम जप हो गुणसार। हे परमेश्वर दे नाम तो भुले माया विच खाचत मूड पुरख, राम दा नाम जप ते उस दे गुणां दी संभाल कर। होमै ममता मोहनी सब मुठी अहंकार। रहाओ देख सारी सृष्टि सूखम होमे विच मोन हार ममता विच अते फुले अहंकार विच ठगी हुई जन्म गवा रही है। हुणे वेला है नाम सिमरन ते गुण गायन दा, नहीं तां सुनी देह डरावनी जा जियो विच हो जाए। पाहे बुलंदी विजवी धुओ नानक सेवकाए। नहीं तां जद देह विचों जीव निकल जांदा है तां शरीर दी जीवन सत्ता रूपी बल दी अग बुझ जांदी है ते बुझदी होई दा कोई धुएं वर्गा निशान मात्र भी निकलदा नहीं दिसदा अते देह जीवन सत्ता तो सखनी होई डरावनी दिसन लग पैंदी है। पंचे रुने दुख भरे बिनसे दूजे पाए। फिर पंजे दुख नाल भरे होए रोण लग पैंदे हन कि हाए जीव दे द्वैत भाव विच लगे रहन करके असीं भी बिरथा गए। जिनी नाम विसारिया दूजी कार लग। इसी तरह जिन्ना ने दूजी कार विच लगे रह के नाम नूं भुलाई रखिया हुंदा है, दुबिधा लागे पच मोए अंतर तृष्णा अग। ओह द्वैत भाव विच लगे होए अंदरों सड़दे ही मर जांदे हन क्योंकि उन्हां दे अंदर तृष्णा रूपी अग सी जो सारी उमरा बलदी रही। गुर राखे से उबरे होर मुठी धंदे ठग। इस अग तो केवल ओह बचदे हन जिन्हां नूं के गुरु रख लैंदा है। होर सारी सृष्टि नूं धंदे रूपी ठग मुठ लैंदा है। प्रश्न मुठे जाण दा रूप की है? उत्तर मोए परीत प्यार गया मोआ वैर विरोध। धंदा थका हो मुई ममता माया क्रोध। जीव मर के की देखदा है कि जिस धंदे नूं सदैवी समझिया सी मरने नालों थक अर्थात मुक गया है। जिस होमे ने धंदे विच फसाया सी ओह भी मर गई है। जिस माया दी ममता धंदे विचों निकलन नहीं थी देंदी ओह भी मर गई है। जिस ममता दे कारण वैर विरोध सहेड़ी दे ते क्रोध करी दे सन ओह वैर विरोध ते क्रोध भी मरने नाल मर मुक गए हन। फिर इहो की देखदा है कि संबंधियां दी प्रीत ते मित्रां दा प्यार जिस कारण धंदे पुगाई दे सन ਉਹ ਪ੍ਰੀਤ ਮਰ ਗਈ ਹੈ ਤੇ ਪਿਆਰ ਆਇਆ ਗਿਆ ਹੋ ਗਿਆ ਹੈ। ਮਰ ਕੇ ਇਸ ਹਾਲਤ ਤੋਂ ਬਚਣੇ ਦਾ ਉਪਾਅ ਹੈ ਨਾਮ ਦੀ ਪ੍ਰਾਪਤੀ। ਕਰਮ ਮਿਲੈ ਸੱਚ ਪਾਈਐ ਗੁਰਮੁਖ ਸਦਾ ਨਿਰੋਧ।
ਉਹ ਤਾਂ ਹੁੰਦੀ ਹੈ ਜੇ ਵਾਹਿਗੁਰੂ ਦੀ ਬਖਸ਼ਿਸ਼ ਦੁਆਰਾ ਗੁਰਮੁਖ ਭਾਵ ਗੁਰੂ ਮਿਲ ਪਵੇ। ਉਸ ਤੋਂ ਸੱਚ ਭਾਵ ਸੱਚਾ ਨਾਮ ਪ੍ਰਾਪਤ ਹੁੰਦਾ ਹੈ। ਨਾਮ ਨਾਲ ਬ੍ਰਿਤੀਆਂ ਦਾ ਸਦਾ ਨਿਰੋਧ ਪ੍ਰਾਪਤ ਹੁੰਦਾ ਹੈ। ਨਿਰੋਧ ਹੋਇਆ ਸੱਚ ਭਾਵ ਪਰਮਾਤਮਾ ਪ੍ਰਾਪਤ ਹੁੰਦਾ ਹੈ। ਸੱਚੀ ਕਾਰੈ ਸੱਚ ਮਿਲੈ ਗੁਰਮਤਿ ਪੱਲੈ ਪਾਈ। ਸੋ ਭਾਈ, ਜੇ ਗੁਰੂ ਦੀ ਮਤ ਜੀਵ ਦੇ ਪੱਲੇ ਪੈ ਜਾਵੇ ਤਾਂ ਨਾਮ ਦੀ ਸੱਚੀ ਕਾਰ ਦੁਆਰਾ ਸੱਚ ਸਤ ਸਰੂਪ ਵਾਹਿਗੁਰੂ ਮਿਲ ਪੈਂਦਾ ਹੈ। ਸੋ ਨਰ ਜੰਮੈ ਨਾ ਮਰੈ ਨਾ ਆਵੈ ਨਾ ਜਾਏ। ਉਹ ਪੁਰਖ ਫੇਰ ਨਾ ਜੰਮਦਾ ਹੈ ਨਾ ਮਰਦਾ ਹੈ, ਅਰਥਾਤ ਆਵਾਗਮਨ ਵਿੱਚ ਨਹੀਂ ਰਹਿੰਦਾ। ਉਹ ਨਿਰਾ ਜਨਮ ਮਰਨ ਤੋਂ ਹੀ ਨਹੀਂ ਛੁੱਟਦਾ। ਉਹ ਜਿਉਂਦੇ ਜੀ ਸਤਸੰਗ ਰੂਪੀ ਦਰ ਵਿੱਚ ਮੁਖੀਆ ਹੁੰਦਾ ਹੈ ਅਤੇ ਮਰ ਕੇ ਸਾਈਂ ਦੀ ਦਰਗਾਹ ਵਿੱਚ ਪਹਿਨਾਇਆ ਹੋਇਆ ਜਾਂਦਾ ਹੈ। ਨਾਨਕ ਦਰ ਪ੍ਰਧਾਨ ਸੇ ਦਰਗਹਿ ਪੈਦਾ ਜਾਏ। ਹੇ ਨਾਨਕ, ਅਰਥਾਤ ਵਾਹਿਗੁਰੂ ਦੇ ਦਰਬਾਰ ਵਿੱਚ ਆਤਮ ਲਿਬਾਸ ਨਾਲ ਭੂਸ਼ਿਤ ਸਨਮਾਨ ਸਹਿਤ ਪ੍ਰਵੇਸ਼ ਕਰਦਾ ਹੈ। ਵਿਆਖਿਆ, ਕਿਸ ਕਾਵਿ ਸੁੰਦਰਤਾ ਨਾਲ ਮਨੁੱਖ ਨੂੰ ਦੱਸਿਆ ਹੈ ਕਿ ਦੇਹ ਦਾ ਮਰਨਾ ਬਰਹੱਕ ਹੈ। ਹੇ ਮਨੁੱਖ, ਤੇਰੇ ਸੰਬੰਧ ਕਿਆ ਵਿਆਹ ਦੇ, ਕਿਆ ਵੈਰ ਤੇ, ਕਿਆ ਮੋਹ ਪਿਆਰ ਦੇ ਸਾਰੇ ਦੇਹ ਦੁਆਰਾ ਹਨ। ਇਸ ਦੇਹੀ ਨੂੰ ਹੀ ਮਾਨੋ ਸਦੈਵੀ ਸਮਝ ਕੇ ਸਾਰੀ ਉਮਰ ਚਿੱਤ ਬ੍ਰਿਤੀ ਧੰਦਿਆਂ ਵਿੱਚ ਹੀ ਫਸਾਈ ਰੱਖੀ, ਜਿਸ ਕਰਕੇ ਤ੍ਰਿਸ਼ਨਾ ਦੀ ਅਗਨੀ ਅੰਦਰ ਵੱਧਦੀ ਰਹੀ। ਇਹੋ ਤ੍ਰਿਸ਼ਨਾ ਅਗਨੀ ਦੀ ਜਲਣ ਦਾ ਅੰਦਰ ਪ੍ਰਪੱਕ ਅਭਿਆਸ ਹੋ ਗਿਆ, ਜੋ ਜੀਓ ਵਿੱਚ ਅੰਕਿਤ ਹੋ ਜਾਣ ਕਰਕੇ ਨਾਲ ਗਿਆ। ਦੇਹ ਮੁੱਕ ਗਈ, ਸਭ ਸੰਬੰਧ ਮੁੱਕ ਗਏ, ਪਰ ਜੀਵ ਕੀਤੇ ਕਰਮਾਂ ਤੇ ਸਾਧੇ ਅਭਿਆਸ ਦੇ ਸੰਸਕਾਰ ਨਾਲ ਲੈ ਗਿਆ। ਜਿਨ੍ਹਾਂ ਨੇ ਕਿ ਦੇਹ ਦੇ ਮਰਨ ਨਾਲ ਮਰਨਾ ਨਹੀਂ, ਇਹ ਕੁਛ ਦੱਸ ਕੇ ਉਪਦੇਸ਼ ਦਿੰਦੇ ਹਨ ਕਿ ਜੇ ਚਾਹੋ ਕਿ ਜੀਵ ਦੇਹ ਵਿਯੋਗ ਮਗਰੋਂ ਸੁਖੀ ਹੋਵੇ ਤਾਂ ਗੁਰੂ ਨੂੰ ਮਿਲ, ਨਾਮ ਪ੍ਰਾਪਤ ਕਰ, ਨਾਮ ਦਾ ਅਭਿਆਸ ਕਰ, ਧਾਵਤ ਮਨ ਨੂੰ ਰੋਕ ਕੇ ਨਿਰੁੱਧ ਕਰਕੇ ਆਤਮ ਲਖਤਾ ਵਿੱਚ ਆ, ਫਿਰ ਪਰਮਾਤਮ ਲਖਤਾ ਪ੍ਰਾਪਤ ਹੋਵੇ, ਤਾਂ ਜੋ ਨਾ ਕੇਵਲ ਜਨਮ ਮਰਨ ਮਿਟੇ ਸਗੋਂ ਸਦੈਵੀ ਆਨੰਦ ਪ੍ਰਾਪਤ ਹੋਵੇ। ਛੇਕੜਲੀਆਂ ਦੋ ਤੁਕਾਂ ਵਿੱਚ ਇੱਕ ਆਪਣਾ ਆਦਰਸ਼ ਨਿਰੂਪਣ ਕੀਤਾ ਹੈ ਕਿ ਸਦਗਤੀ ਕੇਵਲ ਜਨਮ ਮਰਨ ਦੇ ਮੁੱਕ ਜਾਣ ਮਾਤਰ ਦਾ ਨਾਮ ਹੀ ਨਹੀਂ, ਉਸ ਦੇ ਮੁੱਕ ਮਿਟ ਜਾਣੇ ਪਰ ਆਤਮਾ ਨੂੰ ਦਰਗਾਹ ਵਿੱਚ ਸਨਮਾਨ ਸਹਿਤ ਪ੍ਰਵੇਸ਼ ਪ੍ਰਾਪਤ ਹੁੰਦਾ ਹੈ। ਜਿਸ ਦਾ ਭਾਵ ਇਹ ਹੈ ਕਿ ਕੋਈ ਸਦੈਵੀ ਸੁੱਖ ਰੂਪੀ ਸਦਾ ਆਨੰਦ ਵਿੱਚ ਪ੍ਰਵੇਸ਼ ਹੁੰਦਾ ਹੈ। ਜਿਸ ਨੂੰ ਇਹ ਮਿਲੇ ਉਹ ਲੋਕ ਸੁਖੀ ਅਤੇ ਪਰਲੋਕ ਸੁਹੇਲਾ ਹੁੰਦਾ ਹੈ। ਅੰਕ 3 ਵਿੱਚ ਜੋ ਦੇਹ ਦੇ ਬਿਣਸਨ ਪਰ ਪਿਆਰ, ਪ੍ਰੀਤ, ਵੈਰ, ਧੰਦਾ, ਹਉ, ਮਮਤਾ, ਮਾਇਆ ਆਦਿ ਮਰ ਗਏ ਦੱਸੇ ਹਨ, ਇਸ ਦਾ ਇਹ ਭਾਵ ਨਹੀਂ ਕਿ ਇਹਨਾਂ ਦੇ ਸੰਸਕਾਰ ਅੰਕਿਤ ਹੋਏ ਜੀਵ ਦੇ ਨਾਲ ਨਹੀਂ ਗਏ, ਪਰ ਕੇਵਲ ਇਹ ਮੁਰਾਦ ਹੈ ਕਿ ਜੋ ਕੁਛ ਦੇਹੀ ਦੇ ਜਿਉਂਦੇ ਕਿਰਿਆਮਾਨ ਸੀ ਉਹ ਕਿਰਿਆਮਾਨ ਨਹੀਂ ਦਿਸਦਾ। ਨਿਰੁਕਤ ਸੁਨੀ ਦਾ ਭਾਵ ਹੈ ਸੰਸਕ੍ਰਿਤ ਵਿੱਚ ਸ਼ੂਨੇ, ਸੱਖਣੀ, ਖਾਲੀ। ਭਾਹੇ ਦਾ ਭਾਵ ਸੰਸਕ੍ਰਿਤੀ ਵਿੱਚ ਹੈ ਵਾਨ, ਸਿੰਧੀ ਭਾਵ ਬਾਹੇ, ਲਹਿੰਦਾ ਪੰਜਾਬੀ ਭਾਹ ਅੱਗ। ਵਿਧਵੀ ਦਾ ਭਾਵ ਹੈ ਸੰਸਕ੍ਰਿਤੀ ਵਿੱਚ ਵਿਘਟਨ, ਭਾਵ ਖਤਮ ਹੋਣਾ। ਪ੍ਰਾਕ੍ਰਿਤੀ ਵਿੱਚ ਵਿਸ਼ਾਈ, ਭਾਵ ਅਲੱਗ ਹੋਣਾ। ਪੰਜਾਬੀ ਵਿੱਚ ਵਿਜਣਾ, ਭਾਵ ਵੱਖ ਹੋਣਾ, ਬੁੱਝ ਗਈ। ਪੰਚੇ ਦਾ ਭਾਵ ਪੰਜੇ, ਰੁਨੇ ਹੋਏ ਦਾ ਭਾਵ ਹੈ ਸਿਥਲ ਹੋਏ ਵੀ ਭਾਵ ਲੈਂਦੇ ਹਨ। ਪੰਚੇ ਰੁਨੇ ਭਾਵ ਪੰਜੇ ਰੋਏ, ਇਸ ਦੇ ਕਈ ਭਾਵ ਲੈਂਦੇ ਹਨ। ਪੰਜੇ ਸਾਕ ਰੋਏ, ਮਾਤਾ ਪਿਤਾ, ਭਰਾਤਾ, ਇਸਤਰੀ, ਪੁੱਤਰ ਰੋਂਦੇ ਹਨ ਮਰ ਗਏ ਨੂੰ, ਪਰ ਆਪ ਵੀ ਦੂਜੇ ਭਾਵ ਵਿੱਚ ਲੱਗੇ ਹੀ ਬਿਣਸਦੇ ਹਨ। ਪੰਚੇ ਰੁਨੇ ਭਾਵ ਪੰਜ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੋਂਦੇ ਹਨ ਕਿ ਜੀਵ ਦੇ ਦੂਜੇ ਭਾਵ ਵਿੱਚ ਰਹਿਣੇ ਕਰਕੇ ਅਸੀਂ ਵੀ ਵਿਅਰਥ ਗਏ। ਇਸ ਤਰ੍ਹਾਂ ਕਿ ਇਹਨਾਂ ਨੇ ਮਨੁੱਖ ਨੂੰ ਅਖਾੜੇ ਦੀ ਕਸਰਤ ਵਾਂਗੂ ਨੇਕੀ ਅਤੇ ਬੰਦਗੀ ਦੇ ਰਾਹ ਵਿੱਚ ਰੋਕਾਂ ਪਾਉਣੀਆਂ ਸਨ।
ਇਸ ਦਾ ਠੀਕ ਕੰਮ ਇਹ ਸੀ ਕਿ ਰੋਕਾਂ ਨਾਲ ਘੁਲ ਕੇ ਵਿਜੈ ਪਾਉਂਦਾ ਤੇ ਆਤਮ ਬਲ ਪ੍ਰਾਪਤ ਕਰਕੇ ਜੀਵਨ ਸਫਲ ਕਰ ਜਾਂਦਾ। ਪਰ ਇਸ ਨੇ ਸਾਡੀਆਂ ਪਾਈਆਂ ਰੋਕਾਂ ਲੁਭਾਏ ਮਾਨਤਾ ਆਦਿ ਦੇ ਅੱਗੇ ਨਿਉਂ ਕੇ ਦੂਜੇ ਭਾਵ ਵਿੱਚ ਸਿਸਲ ਰਹਿ ਕੇ ਸਾਡੇ ਹੋਣ ਦੇ ਅਸਲ ਪ੍ਰਯੋਜਨ ਨੂੰ ਨਾਸ਼ ਕੀਤਾ ਹੈ। ਜਿਵੇਂ ਕੋਈ ਅਖਾੜੇ ਵਿੱਚ ਜਾ ਕੇ ਮੱਲਾਂ ਨਾਲ ਕੁਸ਼ਤੀ ਨਾ ਕਰੇ ਤਾਂ ਉਹ ਪਹਿਲਵਾਨ ਕਿਕੂੰ ਬਣੇਗਾ। ਇਹ ਖਿਆਲ ਗੁਰੂ ਅਰਜਨ ਦੇਵ ਜੀ ਦੇ ਇਸ ਸ਼ਬਦ ਵਿੱਚ ਸਪਸ਼ਟ ਹੈ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲਿਓ ਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਓ, ਵਾਤ ਵਜਨ ਟਮਕ ਭੇਰੀਆ, ਮਲ ਲੱਥੇ ਲੈਦੇ ਫੇਰੀਆ, ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਪੰਚੇ ਰੁਨੇ ਭਾਵ ਪੰਜ ਇੰਦਰੇ ਰੋਏ, ਪੰਜ ਇੰਦਰੇ ਰੋਏ, ਪੰਜ ਇੰਦਰੇ ਇਹ ਹਨ ਕੰਨ, ਖਲੜੀ, ਅੱਖਾਂ, ਜੀਭ, ਨੱਕ। ਇਹਨਾਂ ਦੁਆਰੇ ਸ਼ਬਦ, ਸਪਰਸ਼, ਰੂਪ, ਰਸ, ਗੰਧ ਦਾ ਗਿਆਨ ਪ੍ਰਾਪਤ ਹੁੰਦਾ ਹੈ। ਇਹ ਮਿਲੇ ਸਨ ਮਨ ਨੂੰ ਸਹਾਇਤਾ ਦੇਣ ਲਈ। ਮਨ ਦਾ ਮੁੱਖ ਕਾਰਜ ਸੀ ਆਪ ਨੂੰ ਪਛਾਣਨਾ ਤੇ ਗਾਉਣ ਕਾਰਜ ਸੀ ਸਰੀਰ ਨੂੰ ਕਾਇਮ ਰੱਖਣਾ। ਸੋ ਮੂੜ ਲੋਕ ਇਹਨਾਂ ਪੰਜਾਂ ਨੂੰ ਧੰਦਿਆਂ, ਤ੍ਰਿਸ਼ਨਾ ਤੇ ਮੋਹ ਮਾਇਆ ਵਿੱਚ ਵਰਤਦੇ ਹਨ। ਇਹਨਾਂ ਦਾ ਮੁੱਖ ਪ੍ਰਯੋਜਨ ਹਾਨ ਕਰ ਦਿੰਦੇ ਹਨ। ਇਸ ਕਰਕੇ ਇਹਨਾਂ ਦੀ ਹੋਂਦ ਅਫਲ ਗਈ। ਜੀਵ ਦਾ ਇਹਨਾਂ ਨਾਲ ਭੂਸ਼ਿਤ ਦੇਹੀ ਵਿੱਚ ਵਾਸਾ ਅਫਲ ਗਿਆ। ਇਸ ਲਈ ਇਹਨਾਂ ਪੰਜਾਂ ਨੂੰ ਇੱਕ ਕਾਵਿ ਸੁੰਦਰਤਾ ਦੇ ਢੰਗ ਵਿੱਚ ਜਿੰਦ ਵਾਲੇ ਦੱਸ ਕੇ ਉਹਨਾਂ ਦੀ ਜ਼ੁਬਾਨੀ ਜੀਵਨ ਦੀ ਅਸਫਲਤਾ ਬਿਆਨ ਕਰਦੇ ਹਨ। ਇਹ ਪੰਜੇ ਵੀ ਪ੍ਰਕਿਰਤੀ ਮਾਦਾ ਤੋਂ ਹੀ ਬਣੇ ਹਨ। ਸਰੀਰ ਜੋ ਪ੍ਰਕਿਰਤੀ ਮਾਦਾ ਤੋਂ ਬਣਦਾ ਹੈ, ਉਸ ਵਿੱਚ ਜੀਵਾਤਮਾ ਦਾ ਆਵਸਣਾ ਪ੍ਰਕਿਰਤੀ ਨਾਲ ਘੋਲ ਕਰਕੇ ਉਸ 'ਤੇ ਵਿਜੈ ਪਾ ਕੇ ਆਤਮਾ ਕਰਕੇ ਸਫਲ ਹੋਣ ਲਈ ਸੀ। ਉਹ ਮੌਕਾ ਬਿਰਥਾ ਚਲਾ ਗਿਆ। ਇਹ ਭਾਵ ਅੰਕ ਐੜੇ ਵਾਲੇ ਭਾਵ ਨਾਲ ਮਿਲਦਾ ਜੁਲਦਾ ਹੈ। ਪੰਚੇ ਰੁਨੇ ਦਾ ਭਾਵ ਇੱਕ ਹੋਰ ਤਰ੍ਹਾਂ ਵੀ ਲਾਉਣ ਦਾ ਯਤਨ ਹੋਇਆ ਹੈ, ਪਰ ਉਸ ਨੂੰ ਜੇ ਵਰਤੀਏ ਤਾਂ ਸਾਰੇ ਸ਼ਬਦ ਦਾ ਭਾਵ ਹੋਰਵੇਂ ਜਾਂ ਲੱਗਦਾ ਹੈ, ਪਰ ਇਹ ਅਰਥ ਖਿੱਚਵੇਂ ਸਹੀ ਹੁੰਦੇ ਹਨ। ਇਹ ਅਰਥ ਨਮੂਨੇ ਮਾਤਰ ਇਉਂ ਹਨ। ਗੁਰਮੁਖ ਪੁਰਖ ਦੇ ਅੰਦਰੋਂ ਜੀਓ ਭਾਵ ਜੀਵਿਤ ਭਾਵ ਦੂਰ ਹੋ ਜਾਂਦਾ ਹੈ। ਉਸ ਦੀ ਦੇਹ ਅਭਿਮਾਨ ਤੋਂ ਸੁਈਏ ਭਾਵ ਖਾਲੀ ਹੋ ਜਾਂਦੀ ਹੈ। ਤ੍ਰਿਸ਼ਨਾ ਦੀ ਅੱਗ ਉਸ ਦੇ ਅੰਦਰੋਂ ਬੁੱਝ ਜਾਂਦੀ ਹੈ। ਬੁੱਝਦਿਆਂ ਕੋਈ ਲੇਸ਼ ਵੀ ਨਹੀਂ ਫੇਰ ਦਿਸਦਾ। ਭਾਵ ਸੰਕਲਪ ਵਿਕਲਪ ਰੂਪੀ ਧੂੰਆਂ ਉਸ ਵਿੱਚ ਫੇਰ ਨਹੀਂ ਉੱਠਦਾ। ਦੇਹ ਫੇਰ ਡਰ ਪਲੱਸ ਆਵਣੀ ਰੋਭ ਦਾਬ ਵਾਲੀ ਹੋ ਜਾਂਦੀ ਹੈ। ਜੈਸਾ ਕਿ ਵਾਕ ਹੈ, ਦੀਸ ਆਵਤ ਹੈ ਬਹੁਤ ਪੀਹਾਲਾ। ਆਸਾ ਮਹੱਲਾ ਪੰਜਵਾਂ। ਉਹਨਾਂ ਦੇ ਪੰਜ ਗਿਆਨ ਇੰਦਰੈ ਸਿਥਲ ਹੋ ਜਾਂਦੇ ਹਨ। ਭਾਵ ਵਿਕਾਰਾਂ ਵੱਲ ਨਹੀਂ ਧਾਵਦੇ। ਉਹਨਾਂ ਦੀ ਮਾਇਆ ਮਮਤਾ ਵੈਰ ਵਿਰੋਧ ਸੰਸਾਰਕ ਮੋਹ ਪਿਆਰ ਕ੍ਰੋਧ ਸਭ ਨਿਵਿਰਤ ਹੋ ਜਾਂਦੇ ਹਨ। ਧੰਦਿਆਂ ਵਿੱਚ ਉਹ ਨਹੀਂ ਜਾਂਦੇ, ਗੱਲ ਕੀ ਹਉਮੈ ਹੀ ਮਰ ਜਾਂਦੀ ਹੈ ਜਿਸ ਦੇ ਇਹ ਸਾਰੇ ਕਾਰਜ ਹਨ। ਉਹ ਸਦਾ ਨਿਰੁੱਧ ਰਹਿੰਦੇ ਹਨ। ਇਹ ਉਹਨਾਂ ਨੂੰ ਗੁਰੂ ਤੋਂ ਲੱਜਦਾ ਹੈ। ਕਾਰਜ ਉਹ ਕੀ ਕਰਦੇ ਹਨ? ਉਹ ਸੱਚੀ ਕਾਰ ਨਾਮ ਦੀ ਕਰਦੇ ਹਨ ਅਤੇ ਸਤ ਸਰੂਪ ਨੂੰ ਮਿਲ ਪੈਂਦੇ ਨੇ। ਉਹਨਾਂ ਦਾ ਜਨਮ ਮਰਨ ਮਿਟ ਜਾਂਦਾ ਹੈ ਅਤੇ ਉਹ ਇੱਥੇ ਸਤਸੰਗ ਵਿੱਚ ਮੁਖੀਏ ਅਤੇ ਅੱਗੇ ਦਰਗਾਹ ਵਿੱਚ ਸਨਮਾਨਿਤ ਹੁੰਦੇ ਹਨ। ਪਰ ਜੋ ਇਹ ਰਾਹ ਛੱਡ ਕੇ ਦੂਜੀ ਕਾਰ ਵਿੱਚ ਲੱਗੇ ਅਤੇ ਦੁਬਿਧਾ ਦੁਐਤ ਭਾਵ ਵਿੱਚ ਵਰਤੇ, ਉਹਨਾਂ ਨੇ ਅੰਦਰ ਤ੍ਰਿਸ਼ਨਾ ਦੀ ਅੱਗ ਵਧਾ ਲਈ। ਉਹ ਇਸੇ ਜਲਣ ਵਿੱਚ ਸੜ ਮਰਦੇ ਹਨ। ਤਾਂ ਤੇ ਹੇ ਮੂੜ ਪੁਰਖ, ਪਰਮੇਸ਼ੁਰ ਦਾ ਨਾਮ ਜਪ ਤੇ ਗੁਣ ਗਾਓ, ਨਹੀਂ ਤਾਂ ਮੁੱਠਿਆ ਜਾਏਗਾ। ਜਿਵੇਂ ਕਿ ਸਾਰੀ ਸ੍ਰਿਸ਼ਟੀ ਜੋ ਹਉਮੈ ਵਿੱਚ ਵਰਤਦੀ, ਮੋਹਣੀ ਮਾਇਆ ਦੀ ਮਮਤਾ ਅਤੇ ਹੰਕਾਰ ਵਿੱਚ ਵਰਤਦੀ ਮੁੱਠੀ ਚਲੀ ਜਾ ਰਹੀ ਹੈ। ਰੁਨੇ ਭਾਵ ਰੋਏ, ਰੋਏ ਦਾ ਭਾਵ ਸਿਥਲਤਾ ਲੈਂਦੇ ਹਨ, ਪਰ ਸਿਥਲਤਾ ਭਾਵ ਲੈ ਕੇ ਵੀ ਇਉਂ ਦੱਸਦੇ ਹਨ ਕਿ ਪੰਜ ਗਿਆਨ ਇੰਦਰੈ ਦੁਖੀ ਹੋਏ ਸਿਥਲ ਹੋ ਜਾਂਦੇ ਹਨ। ਪਰ ਗੁਰੂ ਜੀ ਕਾਵ ਦੇ ਅਲੰਕਾਰਕ ਕਟਾਖ ਸਿੱਟ ਰਹੇ ਹਨ ਕਿ ਉਹ ਪੰਜੇ
जिन्हां द्वारे दुनिया के धंधे ते कारज कीते। ओह इंद्रै भी मानो बोल रहे ते दुख प्रगट कर रहे हन कि असीं वृथा गए, जैसा कि उपर निरूपण हो चुका है। इहो राव अगले शब्द विच चल रहा है, जिथे औगुणा बाबत कहा है कि ओह भी दुश्मन हो गए ते कूड़ तुरिया वजाउंदा है। इस लई काव्य की खूबी वाले अर्थ भाव नूं मुखता देनी चाहिए। निरोध दा भाव संस्कृति विच है निरुद्ध भाव रुकावट, रोक थम लेना, चित दियां बिरतियां दा रुक जाना। योग मूजब पंज अवस्था हन ब्रिति दियां, मूड ख्यापत विखापत एकाग्र ते निरुद्ध। परम ते पूर्ण एकाग्रता दा नाम है निरुद्ध अवस्था। योग दर्शन विच लिखिया है योग सचित ब्रिति निरोध, पर इत्थे अक्सर दाने केवल इंद्रियां दी रोक तो ही मुराद लेंदे हन। दर दा भाव फारसी विच है दर भाव दरवाजा, दरवाजे विच कचहरी दे दर विच। भाव अक्सर सतसंग तो लईदा है। उंज दर तो मन, घर तो निज सरूप, महल तो परमात्म सरूप अक्सर मुराद लईदा है। दरगह दा भाव है फारसी विच दरगाह, कचहरी विच वाहिगुरु दे दरबार विच। पैदा जाए दा भाव है पंजाबी विच पहनिया होया जाएगा। इस दा भाव अक्सर यह लेंदे हन कि परमेशर दी दरगाह विच सन्मान सहित जाएगा। विशेष गुरु जी ने आसा दी वार विच औगणी पुरख लई फुरमाया है, नंगा दोजक चालिया ता दिसै खरा डरावना। वार आसा महला पहला। इस शब्द विच उस दे उल्ट सच वाले बाबत दसिया है कि दरगह पैदा जाए। होर भी कई थां गुरबाणी विच नानक पहनाया जां दर पहनाया आदि वाक आउंदे हन। अक्सर इस दा अर्थ सन्मान ही कर लैंदे हन, पर अज कल दी पछम विच चली स्पिरिचुअलिज्म दी विद्या वाले दसदे हन कि नेक रूहां शरीर छोड़ के एक अचरज सुंदर आत्मिक लिबास विच जांदियां हन ते पापी रूहां इस लिबास तों विरवियां नगण जांदियां हन।